ਉਹ ਉੱਲੂ ਏ ਨਹੀਂ ਉੱਲੂ
ਜਿਹਦਾ ਤੂੰ ਆਪ ਕੀਤੀ ਤੇਰੇ ਬੋਕੇ ਕੀ ਛਾਏ ਥੋੜਾ ਜਿਹਾ ਉੱਚੀ ਦਾ ਬੋਲ ਰੱਖਣੀ ਪੈਸੇ ਤਿਆਰ ਹੋ ਜਾਣੇ ਕਿੰਨੇ ਪੈਸੇ ਅੱਛਾ ਜਿੰਨੇ ਮਰਜ਼ੀ ਭਾਜੀ ਤੁਸੀਂ ਰੌਲਾ ਨੀ ਪਾਉਣਾ ਇਹ ਜੇ ਫਿਰ ਮੈਂ ਦੁਆ ਮੰਗਾਂਗੇ ਠੀਕ ਹੈ ਨਾ ਪੈਸੇ ਸਾਰੇ ਰੱਬ ਕੋਲੋਂ ਮੰਗਦੇ ਨੇ ਆਪਾਂ ਵੀ ਮੰਗ ਲਈਏ ਕਈ ਯਾਰ ਬਾਤ ਚੁੱਕ ਲਾ ਦੁਨੀਆ ਤੋਂ ਕਿਹਨੂੰ ਸਾਡੀ ਹੁਣ ਕਹਿੰਦਾ ਨਹੀਂ ਭਾਈ ਚਲੋ ਅੱਛਾ ਸ਼ਾਦੀ ਦੇ ਟਾਈਮ ਦੁੱਧ ਪੀਵੇ ਗਾ ਕੇ ਲੱਸੀ ਦੁੱਧ ਪੀ ਕੇ ਬਾਅਦ ਅੱਛੇ ਔਰ ਦੁੱਧ ਮੱਝਾਂ ਦਾ ਕੇ ਗਾਵਾਂ ਦਾ ਬੰਦੇ ਦਾ ਕੰਮ ਕਰਨ ਦਾ ਭਾਈਚਾਰ ਦੇ ਟੀਕਾਕਾਰ ਆਪੋ ਆਪਣਾ ਹੈ
ਸਰਕਾਰ ਕਰਨ ਨਾਲ ਕਲਾ ਇਹ ਤੇ ਬੰਦੇ ਮਿਲਣ ਆ ਪਾਪਾ ਇਹ ਤੋਂ ਸਰੇ ਆ ਜੀ ਪਰਛਾ ਮਾਰੇ ਤਿੰਨ ਜਣੇ ਮਿਲ ਲਾਂਗੇ ਤਾਂ ਜੀ ਸਰਕਾਰ ਕਰਨਾ ਕਿੱਥੇ ਤੋਂ ਬੰਦਾ ਦੋ ਬੰਦੇ ਚਾਹਤ ਭਾਈ ਚਾਰ ਗੌਰ ਕਰਨਾ ਕਲਾ ਇੱਕ ਦੇ ਬੰਦੇ ਤਿੰਨ ਬਹੁਤ ਹੈ ਤਾਂ ਪੁਰਾਣੀ ਏ ਤੇ ਫਿਰ ਤੁਹਾਡੀਆਂ ਨਿਗਾਹ ਦੇ ਸਾਹਮਣੇ ਦੋ ਭਰਾ ਲੋਏ ਦੇ ਰਿੱਕ ਦੇ ਵਿੱਚ ਤੁਰ ਗਏ ਨੇ ਤੀਸਰਾ ਜਾਣ ਲੱਗਾ ਆਪ ਫਿਰ ਗੌਰ ਕਰਨਾ ਲੋਹੇ ਦਾ ਰਿੰਗੇ ਤੇ ਲੋਹੇ ਦੀ ਆਵਾਜ਼ ਇਹ ਦੋ ਭਰਾ ਲੋਹੇ ਦੇ ਰਿੰਗ ਦੇ ਵਿੱਚ ਤੁਰ ਗਏ ਨੇ ਤੀਸਰਾ ਜਾਣ ਲੱਗਾ ਆਪ ਇੱਕ ਬਾਜੂ ਦਾ ਇਧਰੋਂ ਦੀ ਰਾਹ ਏ ਤੇ ਦੂਸਰੇ ਬਾਜੂ ਦਾ ਇਧਰੋਂ ਦੀ ਰਾਹ ਏ ਇਹ ਜਿੱਥੇ ਮੈਂ ਆਪਣੀਆਂ ਦੋਨੋਂ ਬਾਹਾਂ ਪਾਈਆਂ ਨੇ ਨਾ ਇੱਥੇ ਕਿਤੇ ਸਿਰ ਪਾਵਾਂ ਸਿਰ ਜਾਣ ਦੀ ਗੁੰਜਾਇਸ਼ ਨਹੀਂ ਹੈ ਲੇਕਿਨ ਰਸਤਾ ਪੀਰ ਉਸਤਾਦ ਦਾ ਅਮਲ ਆਪੋ ਆਪਣਾ ਚਲੋ ਜੀ ਫਿਰ ਤੇ ਹੁਣ ਯਾਰ ਮੈਂ ਇੱਕ ਵਾਸਤਾ ਦਿਆਂਗਾ ਮੁਸਲਮਾਨ ਨੂੰ ਸ਼ੈਤਾਨ ਨੂੰ ਨੇ ਜਿਹੜਾ ਬੰਦਾ ਮੁਸਲਮਾਨ ਹੈ ਨਾ ਇੱਕ ਵਾਰੀ ਬੁਲੰਦ ਆਵਾਜ਼ ਕਲਮਾ ਸੁਣੇ ਨਬੀ ਦਾ ਯਾਦ ਕਰਨਾ ਯਾਰ ਉੱਚੀ ਦੇ ਹੁਣ ਕਈ ਬੰਦਿਆਂ ਨੇ ਦਿਲ ਸ਼ਿਕਵਾ ਰੱਖਿਆ ਭਾਈ ਨੇ ਕਲਮਾ ਬਣਾਇਆ ਪੈਸੇ ਮੰਗੇਗਾ ਉਹ ਪੈਸਾ ਮੰਗਾ ਮੇਰੀ ਤਲੀ ਦੇ ਉੱਤੇ ਠੋਕ ਕੇ ਚਲਿਆ ਜਾਣਾ ਕਲਮਾ ਮੈਂ ਇਸ ਵਾਸਤੇ ਬਣਾਇਆ ਏ ਸ਼ਹਿਰ ਪਿੰਡੇ ਪੀਰ ਵਧਾਈ ਪੁਰਾਣਾ ਲਾਰੀ ਐਡਾ ਬੱਸਾਂ ਦਾ ਸਾਡੇ ਨਾਲ ਦੇ ਆ ਤਿੰਨਾਂ ਬੰਦਿਆਂ ਤਮਾਸ਼ਾ ਲਾਇਆ ਦੋ ਭਰਾ ਪਾਲੇ ਕੜੇ ਤੀਸਰਾ ਜਾਣ ਲੱਗਾ ਆਪ ਇੱਥੇ ਦੋਨੋਂ ਬਾਹਾਂ ਰੱਖ ਕੇ ਉਹਨੇ ਜ਼ੋਰ ਮਾਰਿਆ ਕੜੇ ਨੇ ਰਾਣਾ ਦਿੱਤਾ ਪਰ ਜਾਨ ਜਵਾਨ ਬੰਦਾ ਸੀ ਕੜਾ ਚੱਕਿਆ ਕੜਾ ਚੱਕ ਕੇ ਢੋਲ ਤੇ ਚੜਾ ਲਿਆ ਇਹ ਥੱਲੇ ਵਾਲੇ ਭਾਈ ਦਾ ਮੂੰਹ ਟਿੰਗਾ ਸਿੱਧਾ ਹੋਇਆ ਸਾਹਮਣੇ ਉਹ ਵੇਖ ਕੇ ਦੋ ਚਾਰ ਬੰਦੇ ਹੱਸੇ ਉਤਲੇ ਸੋਚਿਆ ਥਰੜੇ ਨਾਲ ਮਜ਼ਾਕ ਕੀਤਾ ਏ ਇਹ ਦੋਵੇਂ ਭਰਾ ਮਿਲ ਕੇ ਹੱਸੇ ਉਤਲਾ ਬੰਦਾ ਬੇਖਬਰ ਸੀ ਉਹਦਾ ਲੱਗਾ ਜ਼ੋਰ ਤੇਰੇ ਸੁਣੀ ਉਹਦਾ ਲੱਗਾ ਜ਼ੋਰ ਭਾਈ ਜਾਣੇ ਕੜਾ ਪਸਲੀਆਂ ਤੇ ਗਿਆ ਪਸਲੀਆਂ ਵੱਡੀਆਂ ਆਂਦਰਾ ਤੇ ਗਿਆ ਆਂਦਰਾ ਵੱਡੀਆਂ ਨੱਕਾਂ ਮੂੰਹਾਂ ਦੇ ਵਿੱਚੋਂ ਖੂਨ ਚੱਲਣਾ ਸ਼ੁਰੂ ਹੋ ਗਿਆ ਤੇ ਪਰ ਯਾਰ ਮੈਂ ਕਲਮੇ ਔਰ ਨਬੀ ਦਾ ਵਾਸਤਾ ਦਿੱਤਾ ਇਹ ਹੱਸਣਾ ਨਹੀਂ ਰੋਣਾ ਨਹੀਂ ਪਾਉਣਾ ਕਿਉਂਕਿ ਮੇਰੀ ਜ਼ਿੰਦਗੀ ਮਾਂ ਦਾ ਟੱਪ ਮੇਰੇ ਬੱਚੇ ਮਾਰਾ ਤਾੜੀ ਜ਼ੋਰ ਦੀ ਆਪਣੀ ਮਾਂ ਸੇ ਕੋਈ ਬਸ਼ਰ ਨਹੀਂ ਅਸਮਾਨ ਏ ਸਾਫ ਰਸਤਾ ਇੱਕ ਪਲ ਦੀ ਖਬਰ ਨੇ ਇੱਕ ਪੈਰ ਮੰਡੀਏ ਦੂਸਰੇ ਦਾ ਭਰੋਸਾ ਨਹੀਂ ਅੱਗੇ ਅੱਗੇ ਜ਼ਿੰਦਗੀ ਪਿੱਛੇ ਪਿੱਛੇ ਮਾਤ ਆਖਰ ਜਵਾਨਾ ਇੱਕ ਦਿਨ ਜ਼ਿੰਦਗੀ ਹਾਰ ਜਾਂਦੀ ਏ ਮੌਤ ਜਿੱਤ ਜਾਂਦੀ ਏ ਤੇ ਮੌਤ ਐਸੀ ਸ਼ਾਇਦ ਜਿਹੜੀ ਰੱਬ ਦੇ ਪਿਆਰੇ ਵਲੀਆਂ ਪਕਬਰਾਂ ਨਬੀਆਂ ਤੋਂ ਵੀ ਨਹੀਂ ਟਲੀ ਤੇ ਯਾਰ ਮੈਂ ਮੁਸਲਮਾਨ ਦੇ ਪੁੱਤਰ ਨੂੰ ਇੱਕ ਚਾਰ ਮਿੰਟ ਵਾਸਤਾ ਦਿੱਤਾ ਇਹ ਰਾਵਾ ਨਹੀਂ ਪਾਉਣਾ ਮਾਰੋ ਤਾੜੀ ਬੱਚੇ ਜ਼ੋਰ ਦੀ ਤੇ ਫਿਰ ਗੌਰ ਕਰਨਾ ਇੱਥੇ ਸਿਰ ਰੱਖ ਕੇ ਕਿਤੇ ਮਾਰਾ ਨਾ ਜ਼ੋਰ ਭਾਈ ਜਾਣੇ ਬੜਾ ਪਸਲੀਆਂ ਭੰਨੇ ਆਂਦਰਾ ਵੱਡੇ ਖੇਡ ਦੀ ਬਜਾਏ ਮਾਂ ਦੇ ਪਰਦੇਸੀ ਬੰਦੇ ਆ ਤੇ ਫਿਰ ਯਾਰ ਇਹ ਆਖਰੀ ਐਟਮ ਏ ਇਹ ਆਖਰੀ ਐਟਮ ਏ ਰਿੰਗ ਦੇ ਉੱਤੋਂ ਨਿਕਲ ਕੇ ਸਲਾਮ ਕਰਨਾ ਜਵਾਨ ਨੂੰ ਸਲਾਮ ਕਰਾਂਗਾ ਮੱਧ ਨੂੰ ਤੇ ਪੁੱਤਰ ਇੱਧਰ ਦੁੱਲਾ ਸਾਹਿਬ ਬੈਠੇ ਨੇ ਅੱਜ ਖਸੂਸੀ ਨਾਮ ਲੈ ਕੇ ਜਾਣਾ ਏ ਇਹ ਜਿੱਥੇ ਵੀ ਜਾਂਦੇ ਆ ਅਸੀਂ ਪ੍ਰੋਗਰਾਮ ਕਰਦੇ ਆ ਤੇ ਦੁੱਲੇ ਸਾਹਿਬ ਤੋਂ ਖਸੂਸੀ ਨਾਮ ਲੈਂਦੇ ਆ ਤੇ ਪੁੱਤਰ ਇਹ ਲੋਹੇ ਦੀ ਲੋਹੇ ਦਾ ਰਿੰਗ ਏ ਇਹਦੇ ਵਿੱਚੋਂ ਨਿਕਲ ਕੇ ਸਲਾਮ ਕਰਾਂਗੇ ਜਵਾਨ ਨੂੰ ਸਲਾਮ ਕਰਾਂਗੇ ਮਰਦ ਨੂੰ ਜਵਾਨ ਮਰਦ ਕਿਹੜਾ ਜਿਹਦੇ ਮੂੰਹ ਤੇ ਜਾ ਰਹੇ ਮਰਦੋ ਜੈਸੀ ਪੁੱਛ ਆਸ਼ਕ ਰੱਡੀ ਔਰ ਖੁਸਰੇ ਦਾ ਨੇ ਆਸ਼ਕ ਕਲਮੇ ਔਰ ਨਬੀ ਦਾ ਜਿੱਥੇ ਖੜਾ ਬੈਠਾ ਹੋਇਆ ਕਹਿੰਦਾ ਭਾਜੀ ਤੁਸੀਂ ਸਾਡੇ ਪਿੰਡ ਦੀ ਆਸ ਤੱਕ ਆਏ ਹੋ ਇਹ 10-20 ਸਾਹਿਬਿਆ ਤੁਹਾਡੀ ਸ਼ਾਮ ਦੀ ਰੋਟੀ ਦਾ ਹੱਕ ਮੈਂ ਮਿਲਾ ਕੇ ਦੇਣਾ ਬੱਚੇ ਬਾਹਰੋਂ ਤਾਰੀ ਇਹਨਾਂ ਜਵਾਨਾਂ ਦੇ ਨਾਮ ਵੀ
ਸਲਾਮੀ ਹੈ ਜਵਾਨੋ ਸਲਾਮੀ ਹੈ ਮਰਦ ਨੂੰ ਤੇ ਤੂੰ ਸ਼ੋਮ ਦੀ ਕਮਾਈ ਦੇ ਵਿੱਚ ਜਿਹਦਾ ਮਰਦ ਦੀ ਵਾਰੀ ਦੇ ਹੱਥ ਵਿੱਚ ਪੁੱਤਰ ਕੀ ਕਰੇਂਗੇ ਦੇ ਵਿੱਚ ਬਾਦਾਂ ਅੱਛਾ ਪੁੱਤਰ ਕੀ ਕਰੇਂਗੇ ਜਵਾਬ ਤੇ ਅੱਗ ਦਾ ਸੜਿਆ ਪਾਣੀ ਦਾ ਰੁੜਿਆ ਕਦੀ ਬੰਦਾ ਹੱਥ ਨਹੀਂ ਆਇਆ ਐ ਭਾਜੀ ਮੇਰੇ ਕੋਲ ਸ਼ੀਸ਼ਾ ਏ ਐ ਕੱਚ ਸਮੁੰਦਰ ਭਾਜੀ ਐ ਕਦੀ ਦੌਰ ਸੀ ਕਿ ਇਹ ਸ਼ੀਸ਼ੇ ਦਾ ਭਾਈਜਾਨ ਸਮੁੰਦਰ ਬਣ ਕੇ ਚੱਲਦਾ ਸੀ ਇਹਨੂੰ ਕਿਸੇ ਫਕੀਰ ਐ ਵਲੀ ਅੱਲਾ ਦੀ ਬਦਦੁਆ ਲੱਗੀ ਕਿ ਭਾਜੀ ਇਹ ਨਾ ਮਰਾਦ ਸ਼ੀਸ਼ਾ ਬਣ ਗਿਆ ਨਾ ਇਹਨੂੰ ਜ਼ਮੀਨ ਖਾਵੇ ਐ ਨਾ ਤੇ ਭਾਈਜਾਨ ਇਹਨੂੰ ਪਾਣੀ ਖਾਵੇ ਇਹਨੂੰ 5 ਸਾਲ ਦੇ ਐ ਕਦੀ ਜ਼ਮੀਨ ਦੇ ਵਿੱਚ ਨੱਪਦੀ ਏ ਨਾ ਤੇ ਇਹ ਸ਼ੀਸ਼ੇ ਦਾ ਸ਼ੀਸ਼ਾ ਬਣ ਕੇ ਬਾਹਰ ਨਿਕਲੇਗਾ ਮਗਰ ਇਹ ਮੇਰੇ ਕੋਲ ਛੋਟਾ ਜਿਹਾ ਬੱਚਾ ਯਾ ਅੱਲਾ ਤੋਂ ਕਰੀਦਾ ਐ ਲੋ ਜੀ ਇਸ ਬੱਚੇ ਦਾ ਐ ਆਖਰੀ ਪਰ ਬਤਾਓ ਇਸ ਬੱਚੇ ਨੂੰ ਸ਼ੀਸ਼ੇ ਉੱਤੇ ਸਰ ਗੌਰ ਕਰਨਾ ਛੋਟਾ ਜਿਹਾ ਬੱਚਾ ਜਾ ਕੇ ਕੱਚ ਸ਼ੀਸ਼ੇ ਦੇ ਉੱਤੇ ਦੇਖ ਲਿਆ ਕਦੀ ਫੁਰੇ ਜਾਂਦੇ ਬੰਦੇ ਦੇ ਕੱਚ ਦਾ ਟੁਕੜਾ ਪੈਰ ਨੂੰ ਲੱਗੇ ਤੇ ਫਿਰ ਚੰਗੇ ਬੜੇ ਬੰਦੇ ਨੂੰ ਜ਼ਖਮੀ ਕਰਦਾ ਇਹ ਛੋਟਾ ਜਿਹਾ ਬੱਚਾ ਆਜ ਫਿਰ ਆਪਣੀ ਜਾਨ ਦੇ ਉੱਤੇ ਭਾਈ ਜਾਨ ਪੂਰਾ ਢੇਰ ਮਰਵਾ ਦੇਣਾ ਉਸਾਰੇਗਾ ਪਰ ਬੱਚੇ ਲੈ ਸੋਰੇ ਰੱਬ ਦਾ ਨਾਮ ਐ ਪੁੱਤਰ ਖੁਸ਼ੀ ਵਾਲਾ ਕਹਿੰਗੇ ਏਡੇ ਇਹਨਾਂ ਇਹਨਾਂ ਦੇ ਬੱਚੇ ਨੇ ਜਿਨ੍ਹਾਂ ਦੇ ਪੁੱਤਰ ਇਹਨਾਂ ਹਜ਼ਾਰਾਂ ਸ਼ੌਕ ਪੂਰੇ ਕਰਨੇ ਆ ਮਗਰ ਪੁੱਤਰੇ ਤੂੰ ਵੀ ਕਿਸੇ ਦੇ ਬੱਚਿਆਂ ਵਰਗਾ ਬੱਚਿਆ ਪੁੱਤਰਾ ਵਰਗਾ ਪੁੱਤਰ ਹੈ ਐ ਅੱਗਾ ਬੰਦਾ ਗੱਲ ਕਹਿ ਰਿਹਾ ਸੀ ਬੰਦਾ ਬਗਾਲੀ ਤੁਸੀਂ ਫੜ ਕੇ ਲਿਆਂਦਾ ਨਹੀਂ ਸਾਬ ਐ ਕਾਲਾ ਰੰਗ ਦਾ ਸਰਦ ਬਿਲਾਲ ਦਾ ਸੀ ਤੇ ਕਾਲਾ ਰੰਗ ਸਾਡੇ ਨਬੀ ਪਾਕ ਨੂੰ ਬੜਾ ਪਸੰਦ ਸੀ ਐ ਕਾਲੇ ਰੰਗ ਤੋਂ ਅੱਲਾ ਦੇ ਬੰਦੇ ਸ਼ਿਰਕਤ ਨਾ ਕਰਿਆ ਕਰੋ ਇਹ ਛੋਟਾ ਜਿਹਾ ਬੱਚਾ ਜਾ ਕੇ ਲੇਟ ਗਿਆ ਸ਼ੀਸ਼ੇ ਉੱਤੇ ਐ ਨਾਜ਼ਰ ਦੀਆਂ ਹੱਡੀਆਂ ਫਸਲੀਆਂ ਸਰ ਮਾਮੂਲੀ ਦੀ ਇਸ ਬੱਚੇ ਦੀ ਜਾਨ ਐ ਕਦੀ ਇਹ ਜਗ੍ਹਾ ਤੇ ਮੈਂ ਪੈਰ ਰੱਖ ਕੇ ਖੜਾ ਹੋਵਾਂ ਐ ਕੱਚੀ ਉਮਰ ਕੱਚੀ ਹੱਡੀ ਐ ਹੱਡੀ ਵੀ ਟੁੱਟੇ ਦਿਲ ਗੁਰਦੇ ਨੂੰ ਬੱਚੇ ਪੁੱਤਰ ਖੇਡਦੀ ਬਚਾਏ ਮਾਂ ਮਗਰ ਚੱਲ ਬੱਚੇ ਲੈ ਸੁਣੇ ਰੱਬ ਦਾ ਨਾਮ ਐ ਪੁੱਤਰ ਖੁਸ਼ੀ ਵਾਲਾ ਵਕਤ ਏ ਐ ਬੇਟਾ ਆਪਣੀ ਛੋਟੀ ਦੀ ਜਾਨ ਤੇ ਵੱਲੋਂ ਉਠਾ ਕੇ ਸਲਾਮ ਕਰੀ ਐ ਮੁਸਲਮਾਨ ਬੱਚਿਆਂ ਵਾਲਾ ਐ ਨਬੀ ਪਾਕ ਦੇ ਮੰਨਣ ਵਾਲਾ ਜਿਹਨੂੰ ਤਾਰਿਆ ਸੁਣੇ ਨਬੀ ਦੀ ਜ਼ਾਤ ਨੇ ਐ ਪੁੱਤਰ ਮੁਸਲਮਾਨ ਬੱਚਿਆਂ ਵਾਲਾ ਜ਼ਰੂਰ ਕਰਦਾ ਬੇਟਾ ਦੱਸ ਵੀ ਨਹੀਂ ਇਹ 150 ਐ ਤੇਰੀ ਮੌਤ ਵਰਗੀ ਖੇਡ ਤੋਂ ਖੁਸ਼ ਹੋ ਕੇ ਐ ਪੁੱਤਰ ਖੁਸ਼ੀ ਵਾਲਾ ਟਾਈਮ ਏ ਤੁਸੀਂ ਪਰਦੇਸੀ ਐ ਖੁਸ਼ੀ ਦੇ ਦੋ ਘੜੀ ਸਾਡੇ ਮਹਿਮਾਨ ਜੇ ਐ ਬੇਟਾ ਫਿਰ ਜਾਣ ਤੋਂ ਮਦਰ ਉਠਾ ਕੇ ਸਲਾਮ ਕਰੀ ਬੱਚਿਆਂ ਵਾਲਾ 150 1500 ਦੇ ਪੁੱਤਰ ਫਿਰ ਤੂੰ ਦਿਲ ਵਾਲਾ ਦਿੰਦਾ ਐ ਬੇਟਾ ਮਦਰ ਉਠਾ ਕੇ ਸਲਾਮ ਕਰਨਾ ਤੇ ਇਸ ਬੱਚੇ ਦੀ ਆਖਰੀ ਇੱਕ ਲਾਸਟ ਇੱਕ ਤੋਂ ਉਸ ਤੋਂ ਬਾਅਦ ਪਾਕਿਸਤਾਨ ਦੇ ਨਹੀਂ ਕਵਾ ਪਰ ਲੱਤਾ ਤੇ ਹੈ ਸਾਡੀ ਸਾਡੀ ਮਾਂ ਦੀ ਇੱਕ ਬੱਚੇ ਬੱਚੇ ਵਾਸਤੇ